हाँ जी, सत श्री अकाल जी। स्वागत है थोड़ा अपने चैनल कैरियर एंड इनफो दे विच। ते आज मैं थोड़े वास्ते पंजाब पुलिस भर्ती 2022 दे विच जो आने वाली है, ठीक है जी, उस वास्ते एक मॉक टेस्ट वीडियो विच मैं पूरी कंप्लीट पॉलिटी तुहानू कवर करवाउण दी कोशिश कीती है। सो वीडियो लास्ट तक जरूर बने रहो। उस तो पहला जेकर तुसीं साडे चैनल ते पहली बार विजिट कर रहे हो तो चैनल सबसक्राइब कर लिओ अते बैल आइकन नूं वी जो प्रेस कर दिओ। अते असीं तुहाडे वास्ते मॉक टेस्ट वी लैके आ रहे हैं जो कि फ्री ऑफ कॉस्ट ने, जिस दी कोई भी फीस नहीं है, ठीक है। सो तुसीं चैनल नूं जरूर सबसक्राइब करके रखियो अते होर जानकारी लई साडे टैलीग्राम ग्रुप नूं जरूर ज्वाइन कर लो, लिंक डिस्क्रिप्शन च है। तो वधदे हां जी पहले क्वेश्चन वल। पहला क्वेश्चन है जी, भारतीय संविधान विच मौलिक कर्तव्य कहड़े देश तों लए गए हन? ऑप्शन है जी अमरीका तों, रूस तों, जर्मनी तों जां अफरीका तों। दसो जी सही उत्तर की है गाइस। दा ऑप्शन तुहाडे सामने है जी, तो इहदा सही उत्तर है जी रूस तों। हाँ जी, जो अपने भारतीय संविधान में मौलिक कर्तव्य हैं वह किस देश तो लए गए हैं? साडा सही उत्तर होगा रूस तो लए गए हैं, ठीक है। सो जरूर याद रखियो इसको। वधदे हां जी अगले क्वेश्चन वल। अगला ऑप्शन है जी, किस देश का संविधान सब तो लंबा और विस्तृत है? ऑप्शन है जी चीन, भारत, इंग्लैंड या अमेरिका। दसो जी सही उत्तर की है गाइस। दा ऑप्शन तुहाडे सामने है जी, तो इहदा सही उत्तर है जी भारत। हाँ जी, किस देश का संविधान सब तो लंबा और विस्तृत है? तुहाडा सही उत्तर होगा भारत का संविधान, ठीक है। सो इस नूं भी तुसीं जरूर याद रखियो। वधदे हां जी अगले क्वेश्चन वल। अगला प्रश्न है जी, संसार विच किस देश का संविधान बहुत ही कठोर है? ऑप्शन है जी भारत, फ्रांस, अमेरिका या इंग्लैंड। दसो जी सही उत्तर की है इसका। ऑप्शन तुहाडे सामने है जी, तो इहदा सही उत्तर है जी अमरीका का। हाँ, संसार विच किस देश का संविधान बहुत ही कठोर है? तुहाडा सही उत्तर होगा अमरीका का जो संविधान है वह बहुत ही कठोर है, ठीक है। सो जरूर याद रखियो इन्हां क्वेश्चनों को, क्योंकि बहुत ही इंपॉर्टेंट क्वेश्चन है। प्रीवियस ईयर पेपर में ही मैं क्वेश्चन जो भी है जिन्नी वीडियो मैं करवा रहा सारे प्रीवियस ईयर पेपर में चक रहा, बहुत ही इंपॉर्टेंट क्वेश्चन हैं। बाद विच तुहानू मैं इसका मटीरियल भी प्रोवाइड करवा दूंगा टैलीग्राम ग्रुप में, सो उसको तुम जरूर ज्वाइन कर लो, लिंक डिस्क्रिप्शन में है, मैं बार बार कह रहा। सो वधदे हां जी अगले क्वेश्चन वल। अगला क्वेश्चन है जी, भारतीय संविधान विच मौलिक कर्तव्य नूं किस संशोधन द्वारा जोड़िया गया? ऑप्शन है जी 42वां सोध, 45वां, 86वां या 142वां। दसो जी सही उत्तर की होगा इसका। ऑप्शन तुहाडे सामने है जी, तो इहदा सही उत्तर है जी 42वां। हाँ जी, भारतीय संविधान विच मौलिक कर्तव्य नूं किस संशोधन द्वारा जोड़िया गया? तुहाडा सही उत्तर होगा 42वें संशोधन द्वारा, ठीक है। सो जरूर याद रखियो इसको। वधदे हां जी अगले क्वेश्चन वल। अगला प्रश्न है जी, सारे मौलिक अधिकारां नूं लागू करवाउण वाला कानूनी अधिकार है? ऑप्शन है जी संविधानिक उपचारां दा अधिकार, सुतंत्रता दा अधिकार, समानता दा अधिकार जां शोषण अते विरोध अधिकार। दसो जी सही उत्तर की होगा इसका। ऑप्शन तुहाडे सामने है जी, तो इहदा सही उत्तर है जी संविधानिक उपचारां दा अधिकार। हाँ जी, सारे मौलिक अधिकारां नूं लागू करवाउण वाला कानून अधिकार किहड़ा है? ऑप्शन है जी संविधानिक उपचारां दा अधिकार, ठीक है। सो जरूर याद रखियो इसको। वधदे हां जी अगले क्वेश्चन वल। अते जेकर वीडियो वधिया लग रही है तो वीडियो नूं लाइक अते शेयर भी जरूर कर दिओ। अगला प्रश्न है जी, साडे मौलिक अधिकारां दा सुरक्षक कौन है? ऑप्शन है जी लोक सभा, सर्वउच्च अदालत, राष्ट्रपति या विधानसभा। दसो जी सही उत्तर की होगा इसका। ऑप्शन तुहाडे सामने है जी, तो इहदा सही उत्तर है जी लोक सभा। हाँ जी, साडे मौलिक अधिकारां दा सुरक्षक है, तुहाडा सही उत्तर होगा लोक सभा, ठीक है। लोक सभा ही साडे अधिकारां दा सुरक्षक है, ठीक है। सो जरूर याद रखियो इसको। वधदे हां जी अगले क्वेश्चन वल। अगला प्रश्न है जी, चोणां दे समें सियासी पार्टियां नूं निशान कौन दिंदा है? ऑप्शन है जी भारतीय चोण कमिशन, राजपाल, जिला चोण अधिकारी या रजिस्ट्रिंग अफसर। दसो जी सही उत्तर की होगा इसका। ऑप्शन तुहाडे सामने है जी, तो इहदा सही उत्तर है जी भारतीय चोण कमिशन। हाँ जी, चोणां दे समें सियासी पार्टियां नूं निशान कौन दिंदा है? तुहाडा सही उत्तर होगा भारतीय चोण कमिशन दिंदा है, ठीक है। सो वधदे हां जी अगले क्वेश्चन वल। अगला प्रश्न है जी, हेठ लिखियां विच्चों किहड़ी धारा केंद्र सरकार नूं कौमी सुरक्षक नाल जुड़े मामलों में राज संभालण की शक्ति दिंदा है? ऑप्शन है जी 361 तो 370, 312 तो 351,
300 तो 311 या 352 तो 360 है। दसो जी सही उत्तर की होगा इसका। ऑप्शन तुहाडे सामने है जी, तदा उत्तर है जी 352 तो 360। बिल्कुल इसका सही उत्तर है। हाँ जी, हेठ लिखे विचों केड़ी धारा केंद्र सरकार नूं कौमी सुरक्षा नाल जुड़े मामलों विच राज संभालन की शक्ति दिंदा है। तुहाडा उत्तर होगा 352 तो 360। ठीक है, सो जरूर याद रखियो इस नूं। वधदे हां जी अगले क्वेश्चन वाल। आकाश ने जी भारत के उपराष्ट्रपति अहुदे तो किवें हटाया जा सकता है। मोस्ट इंपोर्टेंट क्वेश्चन है जी। ऑप्शन है जी महादोष के प्रक्रिया के नाल राज्यसभा पूर्ण बहुमत नाल मता पास करके उसनों हटा सकती है, पर लोग सभा की सहमति जरूरी है। ठीक है, तो तीसरा ऑप्शन है जी राष्ट्रपति हटा सकता है या प्रधानमंत्री हटा सकता है। दसो जी सही तरीके होगा इसका। ऑप्शन तुहाडे सामने है जी, तुहाडा इत्र है जी, दूसरा इसका उत्तर बिल्कुल सही है। राज्यसभा पूर्ण बहुमत नाल मता पास करके उसनों हटा सकती है, पर लोग सभा की सहमति बहुत जरूरी है। ठीक है, सो इस पॉइंट में तुम जरूर आपकी निगाह में रखियो और याद भी जरूर कर लियो। ठीक है, बहुत ही इंपोर्टेंट ये पॉइंट है। तो वादते हैं जी अगला क्वेश्चन। अगला प्रश्न है जी लोग सभा के पिता वजों किसान जाने जाता है। ऑप्शन है जी पी ए संगमा, जी वी मावलंकर, ओम बिरला या जे एस ढिल्लो। दसो जी सही उत्तर की होगा इसका। ऑप्शन तुहाडे सामने है जी, तो यह सही उत्तर है जी जे वी मावलंकर। हाँ जी, लोग सभा के पिता वजों किसान जाने जाता है, तुहाडा सही उत्तर होगा जे वी मावलंकर। ठीक है, सो जरूर याद रखियो इसको। वादे हैं जी अगले क्वेश्चन। अगला प्रश्न है जी हेठ लिखे विचों केड़े सोध विच लोग सभा लई चोण करन दी उम्र 21 साल तो घटा के 18 साल कर दी गई। दसो जी केड़ी सोध द्वारा 42वीं, 71वीं, 61वीं या 74वीं। दसो जी सही उत्तर की होगा इसका। ऑप्शन तुहाडे सामने है जी, तो यह उत्तर है जी 61। हाँ जी, हेठ लिखे विचों केड़ी सोध विच लोग सभा की चोण करन दी उम्र 21 साल तो घटा के 18 साल कर दी गई थी, तुहाडा उत्तर होगा 61वीं। ठीक है, 61 सोध राही ही यह सब कुछ किया गया है। ठीक है, सो इसको भी तुम जरूर याद रखियो और जेकर वीडियो की स्पीड ज़्यादा लग रही है तो वीडियो पॉज भी कर सकते हो। सो वादते हैं जी अगला क्वेश्चन। अगला प्रश्न है जी हेठ लिखे विचों केड़ा राज सरकार दे ढांचे का हिस्सा नहीं है। ऑप्शन है जी न्यायपालिका, कार्यकारी, विधानसभा या गवर्नर हाउस। दसो जी सही उत्तर की होगा इसका। ऑप्शन तुहाडे सामने है जी, तो यह उत्तर है जी गवर्नर हाउस। हाँ जी, हेठ लिखे विचों केड़ा राज सरकार दे ढांचे का हिस्सा नहीं है, तुहाडा उत्तर होगा गवर्नर हाउस। ठीक है, सो जरूर याद रखियो इसको। वादते हैं जी अगले क्वेश्चन। आकाश ने जी हेठ लिखे विचों केड़ी धारा विच धार्मिक स्वतंत्रता अधिकार शामिल है। ऑप्शन है जी 25 तो 28, 29 तो 30, 31 तो 35, 36 तो 51। दसो जी सही उत्तर की होगा इसका। ऑप्शन तुहाडे सामने है जी, तुहाडा उत्तर है जी 25 तो 28। हाँ जी, हेठ लिखे विचों केड़ी धारा विच धार्मिक स्वतंत्रता अधिकार शामिल है, तुहाडा उत्तर होगा 25 तो 28। ठीक है, सो जरूर याद रखियो इसको। वधदे हां जी अगला क्वेश्चन। अगला प्रश्न है जी उपराष्ट्रपति डैश के चेयरमैन के अहुदे हैं। ऑप्शन है जी राज्यसभा के, लोकसभा के, राष्ट्रीय विकास परिषद के या नीति आयोग के। दसो जी सही उत्तर की होगा इसका। ऑप्शन तुहाडे सामने है जी, तुहाडा उत्तर है जी राज्यसभा। हाँ जी, उपराष्ट्रपति डैश के चेयरमैन के अहुदे हैं, तुहाडा उत्तर होगा राज्यसभा के। ठीक है, सो तुसी जरूर याद रखियो इसको। वधदे हां जी अगला क्वेश्चन। अगला प्रश्न है जी हेठ लिखे विचों केड़ा भारत के संविधान की व्याख्या करन दा अंतिम अधिकार है। ऑप्शन है जी सुप्रीम कोर्ट, लोक सभा, राष्ट्रपति या मंत्रिमंडल। दसो जी सही उत्तर की होगा इसका। ऑप्शन तुहाडे सामने है जी, तुहाडा उत्तर है जी सुप्रीम कोर्ट। हाँ जी, हेठ लिखियां विचों केड़ा भारत के संविधान की व्याख्या करन दा अंतिम अधिकार है, तुहाडा उत्तर होगा सुप्रीम कोर्ट। ठीक है, सो जरूर याद रखियो इसको। वधदे हां जी अगला क्वेश्चन। अगला प्रश्न है जी हेठ लिखे विचों केड़ा संसद विच पेश कीते बिलों का वर्गीकरण नहीं है। ऑप्शन है जी मनी बिल, बिल नूं बदलन वाला आर्डिनेंस, संविधान सोध बिल या खास बिल। दसो जी सही उत्तर की गल का। ऑप्शन तुहाडे सामने है जी, तुहाडा उत्तर है जी खास बिल। हाँ जी, हेठ लिखे विचों
ਕਿਹੜਾ ਸੰਸਦ ਵਿੱਚ ਪੇਸ਼ ਕੀਤੇ ਬਿੱਲਾਂ ਦਾ ਵਰਗੀਕਰਨ ਨਹੀਂ ਹੈ, ਤੁਹਾਡਾ ਇਹ ਤਰਵੱਗਾ ਖਾਸ ਬਿੱਲ, ਠੀਕ ਹੈ। ਸੋ ਜ਼ਰੂਰ ਯਾਦ ਰੱਖਿਓ ਇਸ ਨੂੰ। ਵੱਧਦੇ ਹਾਂ ਜੀ ਅਗਲਾ ਕੁਸ਼ਚਨ। ਹਾਂਜੀ ਅਗਲਾ ਕੁਸ਼ਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਸ ਧਾਰਾ ਵਿੱਚ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਸ਼ਾਮਲ ਹਨ? ਆਪਸ਼ਨ ਹੈ ਜੀ 15 ਤੋਂ 24, 36 ਤੋਂ 51, 52 ਤੋਂ 70 ਜਾਂ 25 ਤੋਂ 32। ਦੱਸੋ ਜੀ ਸਹੀ ਉੱਤਰ ਕੀ ਗਲਤ ਦਾ ਆਪਸ਼ਨ ਤੁਹਾਡਾ ਸਾਹਮਣੇ ਹੈ ਜੀ। ਤੁਹਾਡਾ ਉੱਤਰ ਹੈ ਜੀ 36 ਤੋਂ 51, ਠੀਕ ਹੈ। ਹਾਂਜੀ ਹੇਠ ਲਿਖਿਆਂ ਵਿੱਚੋਂ ਕਿਸ ਧਾਰਾ ਵਿੱਚ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਸ਼ਾਮਲ ਹਨ? ਤੁਹਾਡਾ ਉੱਤਰ ਹੈ 36 ਤੋਂ 51 ਤੱਕ, ਠੀਕ ਹੈ। ਸੋ ਜ਼ਰੂਰ ਯਾਦ ਰੱਖਿਓ ਇਸ ਨੂੰ। ਵੱਧਦੇ ਹਾਂ ਜੀ ਅਗਲਾ ਕੁਸ਼ਚਨ। ਅਗਲਾ ਕੁਸ਼ਚਨ ਹੈ ਜੀ, ਰਾਜਪਾਲ ਦੇ ਅਹੁਦੇ ਦੀਆਂ ਸ਼ਰਤਾਂ ਕੌਣ ਨਿਰਧਾਰਿਤ ਕਰਦਾ ਹੈ? ਦੱਸੋ ਜੀ ਕੌਣ ਨਿਰਧਾਰਿਤ ਕਰਦਾ ਹੈ? ਆਪਸ਼ਨ ਹੈ ਜੀ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਉਪ ਰਾਸ਼ਟਰਪਤੀ ਜਾਂ ਰਾਸ਼ਟਰਪਤੀ। ਦੱਸੋ ਜੀ ਸਹੀ ਉੱਤਰ ਕੀ ਗਲਤ ਦਾ ਆਪਸ਼ਨ ਤੁਹਾਡਾ ਸਾਹਮਣੇ ਹੈ ਜੀ। ਤੁਹਾਡਾ ਸਹੀ ਉੱਤਰ ਹੈ ਜੀ ਰਾਸ਼ਟਰਪਤੀ। ਹਾਂਜੀ ਰਾਜਪਾਲ ਦੇ ਅਹੁਦੇ ਦੀਆਂ ਸ਼ਰਤਾਂ ਕੌਣ ਨਿਰਧਾਰਿਤ ਕਰਦਾ ਹੈ? ਤੁਹਾਡਾ ਸਹੀ ਉੱਤਰ ਹੋਵੇਗਾ ਰਾਸ਼ਟਰਪਤੀ ਨਿਰਧਾਰਿਤ ਕਰਦਾ ਹੈ, ਠੀਕ ਹੈ। ਸੋ ਜ਼ਰੂਰ ਯਾਦ ਰੱਖਿਓ ਇਸ ਨੂੰ। ਵੱਧਦੇ ਹਾਂ ਜੀ ਅਗਲਾ ਕੁਸ਼ਚਨ। ਆਸ਼ਨ ਹੈ ਜੀ, ਹੇਠ ਲਿਖੇ ਵਿੱਚੋਂ ਕੌਣ ਰਾਜ ਦਾ ਐਡਵੋਕੇਟ ਜਨਰਲ ਨਿਯੁਕਤ ਕਰਦਾ ਹੈ? ਦੱਸੋ ਜੀ ਕੌਣ ਐਡਵੋਕੇਟ ਜਨਰਲ ਨਿਯੁਕਤ ਕਰਦਾ ਹੈ? ਆਪਸ਼ਨ ਹੈ ਜੀ ਮੁੱਖ ਮੰਤਰੀ, ਰਾਜਪਾਲ, ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ। ਇਹ ਗ੍ਰਹਿ ਮੰਤਰੀ ਹੈ, ਮਿਸਟੇਕ ਹੈ ਅਤੇ ਟਾਈਪਿੰਗ ਵਿੱਚ, ਠੀਕ ਹੈ। ਦੱਸੋ ਜੀ ਸਹੀ ਉੱਤਰ ਕੀ ਗਲਤ ਦਾ ਆਪਸ਼ਨ ਤੁਹਾਡਾ ਸਾਹਮਣੇ ਹੈ ਜੀ। ਤੁਹਾਡਾ ਇਹ ਉੱਤਰ ਹੈ ਜੀ ਰਾਜਪਾਲ। ਹਾਂਜੀ ਹੇਠ ਲਿਖੇ ਵਿੱਚੋਂ ਕੌਣ ਰਾਜ ਦਾ ਐਡਵੋਕੇਟ ਜਨਰਲ ਨਿਯੁਕਤ ਕਰਦਾ ਹੈ? ਤੁਹਾਡਾ ਇਹ ਉੱਤਰ ਹੋਵੇਗਾ ਰਾਜਪਾਲ। ਹਾਂਜੀ ਰਾਜਪਾਲ ਹੀ ਰਾਜ ਦਾ ਐਡਵੋਕੇਟ ਜਨਰਲ ਨਿਯੁਕਤ ਕਰਦਾ ਹੈ, ਠੀਕ ਹੈ। ਇਸ ਨੂੰ ਜ਼ਰੂਰ ਯਾਦ ਰੱਖਿਓ। ਵੱਧਦੇ ਹਾਂ ਜੀ ਅਗਲਾ ਕੁਸ਼ਚਨ। ਅਗਲਾ ਕੁਸ਼ਚਨ ਹੈ ਜੀ, ਲੋਕ ਸਭਾ ਲਈ ਕਿੰਨੇ ਐਂਗਲੋ ਇੰਡੀਅਨ ਨਾਮਜ਼ਦ ਕੀਤੇ ਗਏ ਹਨ? ਆਪਸ਼ਨ ਹੈ ਜੀ 2, 3, 4 ਜਾਂ 5। ਦੱਸੋ ਜੀ ਸਹੀ ਉੱਤਰ ਕੀ ਹੋਏਗਾ ਇਸਦਾ ਆਪਸ਼ਨ ਤੁਹਾਡਾ ਸਾਹਮਣੇ ਹੈ ਜੀ। ਤੁਹਾਡਾ ਉੱਤਰ ਹੈ ਜੀ 2। ਹਾਂਜੀ ਲੋਕ ਸਭਾ ਲਈ ਕਿੰਨੇ ਐਂਗਲੋ ਇੰਡੀਅਨ ਨਾਮਜ਼ਦ ਕੀਤੇ ਗਏ ਹਨ? ਤੁਹਾਡਾ ਉੱਤਰ ਹੋਵੇਗਾ 2 ਨਾਮਜ਼ਦ ਕੀਤੇ ਗਏ ਹਨ, ਠੀਕ ਹੈ। ਸੋ ਜ਼ਰੂਰ ਯਾਦ ਰੱਖਿਓ। ਵੱਧਦੇ ਹਾਂ ਜੀ ਅਗਲਾ ਕੁਸ਼ਚਨ। ਅਗਲਾ ਕੁਸ਼ਚਨ ਹੈ ਜੀ, ਭਾਰਤ ਦੀ ਫਰੀਡਮ ਕੋਡ ਦਾ ਉਦਘਾਟਨ ਸਾਲ ਵਿੱਚ ਕੀਤਾ ਗਿਆ ਸੀ? ਕਿਸ ਸਾਲ ਵਿੱਚ ਕੀਤਾ ਗਿਆ ਸੀ? ਆਪਸ਼ਨ ਹੈ ਜੀ 1937, 1934, 1936 ਜਾਂ 1933। ਦੱਸੋ ਜੀ ਸਹੀ ਉੱਤਰ ਕੀ ਹੋਏਗਾ ਇਸਦਾ ਆਪਸ਼ਨ ਤੁਹਾਡਾ ਸਾਹਮਣੇ ਹੈ ਜੀ। ਤੁਹਾਡਾ ਉੱਤਰ ਹੈ ਜੀ 1937 ਵਿੱਚ। ਹਾਂਜੀ ਭਾਰਤ ਦੇ ਜੋ ਫਰੀਡਮ ਕੋਡ ਹੈ ਉਹਦਾ ਉਦਘਾਟਨ ਸਾਲ ਕੀ ਹੈ? ਤੁਹਾਡਾ ਉੱਤਰ ਹੋਏਗਾ 1937, ਠੀਕ ਹੈ। ਸੋ ਜ਼ਰੂਰ ਯਾਦ ਰੱਖਿਓ ਇਸ ਨੂੰ। ਵੱਧਦੇ ਹਾਂ ਜੀ ਅਗਲਾ ਕੁਸ਼ਚਨ। ਅਗਲਾ ਕੁਸ਼ਚਨ ਹੈ ਜੀ, ਭਾਰਤ ਦਾ ਸੰਵਿਧਾਨ ਕਿਸ ਨੇ ਲਿਖਿਆ? ਮੋਸਟ ਇੰਪੋਰਟੈਂਟ ਕੁਸ਼ਚਨ ਹੈ, ਬਹੁਤ ਵਾਰ ਪੇਪਰ ਵਿੱਚ ਰਿਪੀਟ ਹੋ ਚੁੱਕਿਆ ਹੈ ਇਸ ਵਾਰ ਦੇ ਵੀ ਅਤੇ ਪੁਰਾਣੇ ਪੇਪਰਾਂ ਵਿੱਚ ਵੀ, ਠੀਕ ਹੈ। ਸੋ ਜ਼ਰੂਰ ਯਾਦ ਰੱਖਿਓ ਇਸ ਨੂੰ ਅਤੇ ਮਾਇੰਡ ਵਿੱਚ ਜ਼ਰੂਰ ਬਿਠਾ ਲਿਓ। ਆਪਸ਼ਨ ਹੈ ਜੀ ਪੰਡਿਤ ਜਵਾਹਰ ਲਾਲ ਨਹਿਰੂ, ਵਿਵੇਕਾਨੰਦ, ਡਾਕਟਰ ਭੀਮ ਰਾਓ ਅੰਬੇਦਕਰ ਨੇ ਜਾਂ ਰਵਿੰਦਰ ਨਾਥ ਟੈਗੋਰ। ਦੱਸੋ ਜੀ ਸਹੀ ਉੱਤਰ ਕੀ ਗੈਸ ਦਾ ਆਪਸ਼ਨ ਤੁਹਾਡਾ ਸਾਹਮਣੇ ਹੈ ਜੀ। ਤੁਹਾਡਾ ਉੱਤਰ ਹੈ ਜੀ ਡਾਕਟਰ ਭੀਮ ਰਾਓ ਅੰਬੇਦਕਰ। ਆਪਸ਼ਨ ਹੈ ਜੀ ਭਾਰਤੀ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ? ਆਪਸ਼ਨ ਹੈ ਜੀ 25 ਮਾਰਚ 1947, 26 ਜਨਵਰੀ 1950, 23 ਮਾਰਚ 1931 ਜਾਂ 15 ਅਗਸਤ 1947। ਦੱਸੋ ਜੀ ਸਹੀ ਉੱਤਰ ਕੀ ਗੈਸ ਦਾ ਆਪਸ਼ਨ ਤੁਹਾਡਾ ਸਾਹਮਣੇ ਹੈ ਜੀ। ਤੁਹਾਡਾ ਉੱਤਰ ਹੈ ਜੀ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀ। ਹਾਂਜੀ ਭਾਰਤੀ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ ਸੀ? ਤੁਹਾਡਾ ਉੱਤਰ ਹੋਵੇਗਾ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀ। ਇਹ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਚਾਹੀਦਾ ਕਿਉਂਕਿ ਮੈਂ ਬਹੁਤ ਵਾਰੀ ਰਿਪੀਟ ਕਰਵਾ ਚੁੱਕਿਆ। ਵੱਧਦੇ ਹਾਂ ਜੀ ਅਗਲਾ ਕੁਸ਼ਚਨ। ਅਗਲਾ ਕੁਸ਼ਚਨ ਹੈ ਜੀ, ਭਾਰਤ ਵਿੱਚ ਸਿੱਖਿਆ ਦਾ ਅਧਿਕਾਰ ਐਕਟ ਕਦੋਂ ਲਾਗੂ ਹੋਇਆ? ਆਪਸ਼ਨ ਹੈ ਜੀ 4 ਅਗਸਤ 2009, 2 ਦਸੰਬਰ 2002, 1 ਅਪ੍ਰੈਲ 2010 ਜਾਂ 1 ਅਪ੍ਰੈਲ 2009। ਦੱਸੋ ਜੀ ਸਹੀ ਉੱਤਰ ਕੀ ਹੋਏਗਾ ਇਸਦਾ ਆਪਸ਼ਨ ਤੁਹਾਡਾ ਸਾਹਮਣੇ ਹੈ ਜੀ। ਤੁਹਾਡਾ ਉੱਤਰ ਹੈ ਜੀ 1 ਅਪ੍ਰੈਲ 2009 ਨੂੰ। ਹਾਂਜੀ ਭਾਰਤ ਵਿੱਚ ਸਿੱਖਿਆ ਦਾ ਅਧਿਕਾਰ ਐਕਟ ਕਦੋਂ ਲਾਗੂ ਹੋਇਆ ਸੀ? ਤੁਹਾਡਾ ਉੱਤਰ ਹੋਵੇਗਾ 1 ਅਪ੍ਰੈਲ 2009 ਨੂੰ, ਠੀਕ ਹੈ। ਸੋ ਜ਼ਰੂਰ ਯਾਦ ਰੱਖਿਓ ਇਸ ਨੂੰ। ਵੱਧਦੇ ਹਾਂ ਜੀ ਅਗਲਾ ਕੁਸ਼ਚਨ। ਅਗਲਾ ਕੁਸ਼ਚਨ ਹੈ ਜੀ, ਸੰਵਿਧਾਨ ਦੇ ਕਿਹੜੇ ਅਨੁਛੇਦ ਵਿੱਚ ਭਾਰਤੀ ਨਾਗਰਿਕਾਂ ਨੂੰ 6 ਸੁਤੰਤਰਤਾਵਾਂ ਦਿੱਤੀਆਂ ਗਈਆਂ ਹਨ? ਦੱਸੋ ਜੀ ਕਿਸ ਅਨੁਛੇਦ ਬਾਰੇ ਦਿੱਤੀਆਂ ਗਈਆਂ ਹਨ? ਆਪਸ਼ਨ ਹੈ ਜੀ ਅਨੁਛੇਦ 18, ਅਨੁਛੇਦ 19, ਅਨੁਛੇਦ 21 ਜਾਂ ਅਨੁਛੇਦ 17। ਦੱਸੋ ਜੀ ਸਹੀ ਉੱਤਰ ਕੀ ਗਲਤ ਦਾ ਆਪਸ਼ਨ ਤੁਹਾਡਾ ਸਾਹਮਣੇ ਹੈ ਜੀ।
ਰਹੇ ਚਲੇ ਜੀ ਅਨੁਛੇਦ 19 ਵਿੱਚ। ਹਾਂਜੀ, ਸੰਵਿਧਾਨ ਦੇ ਕਿਹੜੇ ਅਨੁਛੇਦ ਵਿੱਚ ਭਾਰਤੀ ਜੋ ਨਾਗਰਿਕ ਹਨ ਉਹਨਾਂ ਨੂੰ 6 ਸੁਤੰਤਰਤਾਵਾਂ ਦਿੱਤੀਆਂ ਗਈਆਂ ਹਨ? ਰਹੇ ਚਲੋ ਹੋਵੇਗਾ ਅਨੁਛੇਦ 19 ਵਿੱਚ। ਠੀਕ ਹੈ, ਸੋ ਜ਼ਰੂਰ ਯਾਦ ਰੱਖਿਓ ਇਸ ਨੂੰ। ਵੱਧਦੇ ਹਾਂ ਜੀ ਅਗਲੇ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਭਾਰਤ ਦਾ ਰਾਸ਼ਟਰਪਤੀ ਬਣਨ ਲਈ ਘੱਟ ਤੋਂ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਆਪਸ਼ਨ ਹੈ ਜੀ 18 ਸਾਲ, 21 ਸਾਲ, 25 ਸਾਲ ਜਾਂ 35 ਸਾਲ। ਦੱਸੋ ਜੀ ਸਹੀ ਉੱਤਰ ਕੀ ਹੈਗਾ ਇਸਦਾ। ਉਸ ਜਿਹੜਾ ਸਾਹਮਣੇ ਹੈ ਜੀ ਕਦਾ ਉੱਤਰ ਹੈ ਜੀ 35 ਸਾਲ। ਹਾਂਜੀ, ਭਾਰਤ ਦਾ ਰਾਸ਼ਟਰਪਤੀ ਬਣਨ ਲਈ ਘੱਟ ਤੋਂ ਘੱਟ ਕਿੰਨੀ ਉਮਰ ਚਾਹੀਦੀ ਹੈ? ਤਾਂ ਇਹ ਉੱਤਰ ਹੋਵੇਗਾ 35 ਸਾਲ ਉਮਰ ਹੋਣੀ ਚਾਹੀਦੀ ਹੈ। ਠੀਕ ਹੈ, ਸੋ ਵੱਧਦੇ ਹਾਂ ਜੀ ਅਗਲੇ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਪੰਜਾਬ ਵਿੱਚੋਂ ਰਾਜ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹਨ? ਆਪਸ਼ਨ ਹੈ ਜੀ 7, 12, 15 ਜਾਂ 14। ਦੱਸੋ ਜੀ ਸਹੀ ਉੱਤਰ ਕੀ ਹੈਗਾ ਇਸਦਾ। ਉਸ ਜਿਹੜਾ ਸਾਹਮਣੇ ਹੈ ਜੀ ਤਾਂ ਇਹ ਉੱਤਰ ਹੈ ਜੀ 7। ਹਾਂਜੀ, ਪੰਜਾਬ ਵਿੱਚੋਂ ਰਾਜ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹਨ? ਤੁਹਾਡਾ ਇਹ ਉੱਤਰ ਹੋਵੇਗਾ ਰਾਜ ਸਭਾ ਲਈ 7 ਮੈਂਬਰ ਚੁਣੇ ਜਾਂਦੇ ਹਨ। ਠੀਕ ਹੈ, ਸੋ ਜ਼ਰੂਰ ਇਸ ਨੂੰ ਯਾਦ ਰੱਖਿਓ, ਰਾਜ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹਨ? 7 ਮੈਂਬਰ ਚੁਣੇ ਜਾਂਦੇ ਹਨ। ਠੀਕ ਹੈ, ਵੱਧਦੇ ਹਾਂ ਜੀ ਅਗਲੇ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਲੋਕ ਸਭਾ ਦੇ ਕੁੱਲ ਮੈਂਬਰਾਂ ਦੀ ਗਿਣਤੀ ਕਿੰਨੀ ਹੈ? ਇਹਦਾ ਉੱਤਰ ਸਾਰਿਆਂ ਨੂੰ ਪਤਾ ਹੀ ਹੋਣਾ ਚਾਹੀਦਾ, ਬਹੁਤ ਵਾਰ ਰਿਪੀਟ ਹੋ ਚੁੱਕਿਆ ਹੈ, ਅਤੇ ਇਹਦਾ ਉੱਤਰ ਤੁਸੀਂ ਮੈਨੂੰ ਕਮੈਂਟ ਬੋਕਸ 'ਚ ਦੱਸਣਾ ਹੈ। ਠੀਕ ਹੈ, ਇਹਦਾ ਉੱਤਰ ਮੈਂ ਦੱਸੂੰਗਾ, ਤੁਸੀਂ ਮੈਨੂੰ ਕਮੈਂਟ ਬੋਕਸ 'ਚ ਦੱਸਣਾ ਹੈ। ਵੱਧਦੇ ਹਾਂ ਜੀ ਅਗਲੇ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਛੂਤਛਾਤ ਦੀ ਸਮਾਪਤੀ ਕਿਹੜੇ ਅਨੁਛੇਦ ਰਾਹੀਂ ਕੀਤੀ ਗਈ? ਆਪਸ਼ਨ ਹੈ ਜੀ ਅਨੁਛੇਦ 18, ਅਨੁਛੇਦ 32, ਅਨੁਛੇਦ 17 ਜਾਂ ਅਨੁਛੇਦ 34। ਦੱਸੋ ਜੀ ਸਹੀ ਉੱਤਰ ਕੀ ਹੈਗਾ ਇਸਦਾ। ਉਸ ਜਿਹੜਾ ਸਾਹਮਣੇ ਹੈ ਜੀ ਤਾਂ ਇਹ ਉੱਤਰ ਹੈ ਜੀ ਅਨੁਛੇਦ 17 ਵਿੱਚ। ਹਾਂਜੀ, ਛੂਤਛਾਤ ਦੀ ਸਮਾਪਤੀ ਹੈ ਉਹ ਕਿਹੜੇ ਅਨੁਛੇਦ ਰਾਹੀਂ ਕੀਤੀ ਗਈ ਹੈ? ਤੁਹਾਡਾ ਇਹ ਉੱਤਰ ਹੋਵੇਗਾ ਅਨੁਛੇਦ 17 ਰਾਹੀਂ। ਠੀਕ ਹੈ, ਸੋ ਜ਼ਰੂਰ ਯਾਦ ਰੱਖਿਓ ਇਸ ਨੂੰ। ਵੱਧਦੇ ਹਾਂ ਜੀ ਅਗਲੇ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਧਾਰਮਿਕ ਸੁਤੰਤਰਤਾ ਦਾ ਅਧਿਕਾਰ ਕਿਹੜੇ ਅਨੁਛੇਦ ਵਿੱਚ ਆਉਂਦਾ ਹੈ? ਆਪਸ਼ਨ ਹੈ ਜੀ 21 ਤੋਂ 22, 25 ਤੋਂ 28, 14 ਤੋਂ 18 ਜਾਂ 14 ਤੋਂ 16। ਦੱਸੋ ਜੀ ਸਹੀ ਉੱਤਰ ਕੀ ਹੈਗਾ ਇਸਦਾ। ਉਸ ਜਿਹੜਾ ਸਾਹਮਣੇ ਹੈ ਜੀ ਤਾਂ ਇਹ ਉੱਤਰ ਹੈ ਜੀ 25 ਤੋਂ 28। ਹਾਂਜੀ, ਧਾਰਮਿਕ ਸੁਤੰਤਰਤਾ ਦਾ ਅਧਿਕਾਰ ਕਿਹੜੇ ਅਨੁਛੇਦ ਵਿੱਚ ਆਉਂਦਾ ਹੈ? ਤੁਹਾਡਾ ਇਹ ਉੱਤਰ ਹੋਵੇਗਾ 25 ਤੋਂ 28 ਤੱਕ ਦੇ। ਇਸ ਨੂੰ ਵੀ ਤੁਸੀਂ ਜ਼ਰੂਰ ਯਾਦ ਰੱਖਿਓ। ਵੱਧਦੇ ਹਾਂ ਜੀ ਅਗਲੇ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਸਮਾਨਤਾ ਦਾ ਅਧਿਕਾਰ ਕਿਹੜੇ ਅਨੁਛੇਦ ਵਿੱਚ ਹੁੰਦਾ ਹੈ? ਆਪਸ਼ਨ ਹੈ ਜੀ 16 ਤੋਂ 17, 17 ਤੋਂ 20, 13 ਤੋਂ 16 ਜਾਂ 14 ਤੋਂ 18। ਦੱਸੋ ਜੀ ਸਹੀ ਉੱਤਰ ਕੀ ਹੈਗਾ ਇਸਦਾ। ਉਸ ਜਿਹੜਾ ਸਾਹਮਣੇ ਹੈ ਜੀ ਤਾਂ ਇਹ ਉੱਤਰ ਹੈ ਜੀ 14 ਤੋਂ 18। ਹਾਂਜੀ, ਸਮਾਨਤਾ ਦਾ ਅਧਿਕਾਰ ਕਿਹੜੇ ਅਨੁਛੇਦ ਵਿੱਚ ਆਉਂਦਾ ਹੈ? ਤੁਹਾਡਾ ਇਹ ਉੱਤਰ ਹੋਵੇਗਾ 14 ਤੋਂ 18 ਤੱਕ ਦੇ ਅਨੁਛੇਦ ਵਿੱਚ। ਠੀਕ ਹੈ, ਹੇਠ ਦਿੱਤਿਆਂ ਵਿੱਚੋਂ ਭਾਰਤੀ ਸੰਵਿਧਾਨ ਦੇ ਕਿਸ ਅਨੁਛੇਦ ਤਹਿਤ ਸੁਪਰੀਮ ਕੋਰਟ ਕੋਲ ਨਾਗਰਿਕ ਦੇ ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਲਈ ਜਾਰੀ ਕਰਨ ਦਾ ਅਧਿਕਾਰ ਹੈ? ਆਪਸ਼ਨ ਹੈ ਜੀ ਅਨੁਛੇਦ 32, ਅਨੁਛੇਦ 36, ਅਨੁਛੇਦ 38 ਜਾਂ ਅਨੁਛੇਦ 40। ਦੱਸੋ ਜੀ ਸਹੀ ਉੱਤਰ ਕੀ ਹੈਗਾ ਇਸਦਾ। ਉਸ ਜਿਹੜਾ ਸਾਹਮਣੇ ਹੈ ਜੀ ਤੁਹਾਨੂੰ ਵੇਖਣ ਨੂੰ ਇਹ ਕੁਸ਼ਚਨ ਬਹੁਤ ਵੱਡਾ ਲੱਗ ਰਿਹਾ ਹੋਏਗਾ ਅਤੇ ਡਿਫੀਕਲਟ ਲੱਗ ਰਿਹਾ ਹੋਏਗਾ, ਪਰ ਇਹ ਕੁਸ਼ਚਨ ਬਹੁਤ ਵਾਰ ਰਿਪੀਟ ਹੋ ਚੁੱਕਿਆ ਹੈ ਪੇਪਰਾਂ ਵਿੱਚ। ਤਾਂ ਇਹ ਉੱਤਰ ਹੈ ਜੀ ਅਨੁਛੇਦ 40। ਅਨੁਛੇਦ 40 ਵਿੱਚ ਹੀ ਭਾਰਤੀ ਸੰਵਿਧਾਨ ਦੇ ਕਿਸ ਅਨੁਛੇਦ ਤਹਿਤ ਸੁਪਰੀਮ ਕੋਰਟ ਕੋਲ ਨਾਗਰਿਕ ਦੇ ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਲਈ ਜਾਰੀ ਕਰਨ ਦਾ ਅਧਿਕਾਰ ਹੈ? ਤੁਹਾਡਾ ਇਹ ਉੱਤਰ ਹੋਵੇਗਾ ਅਨੁਛੇਦ 40 ਤਹਿਤ ਸੁਪਰੀਮ ਕੋਰਟ ਕੋਲ ਇਸਦਾ ਅਧਿਕਾਰ ਹੈ। ਠੀਕ ਹੈ, ਸੋ ਵੱਧਦੇ ਹਾਂ ਜੀ ਅਗਲੇ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਰਾਜਪਾਲ ਦੇ ਅਹੁਦੇ ਲਈ ਘੱਟ ਤੋਂ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਆਪਸ਼ਨ ਹੈ ਜੀ 18 ਸਾਲ, 22 ਸਾਲ, 25 ਸਾਲ ਜਾਂ 35 ਸਾਲ। ਦੱਸੋ ਜੀ ਸਹੀ ਉੱਤਰ ਕੀ ਹੈਗਾ ਇਸਦਾ। ਉਸ ਜਿਹੜਾ ਸਾਹਮਣੇ ਹੈ ਜੀ ਤੁਹਾਡਾ ਇਹ ਉੱਤਰ ਹੈ ਜੀ 35 ਸਾਲ। ਹਾਂਜੀ, ਰਾਜਪਾਲ ਦੇ ਅਹੁਦੇ ਲਈ ਘੱਟ ਤੋਂ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਤੁਹਾਡਾ ਇਹ ਉੱਤਰ ਹੋਵੇਗਾ 35 ਸਾਲ ਹੋਣੀ ਚਾਹੀਦੀ ਹੈ। ਠੀਕ ਹੈ, ਸੋ ਵੱਧਦੇ ਹਾਂ ਜੀ ਅਗਲੇ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਅਨੁਛੇਦ 243 ਕਿਸ ਨਾਲ ਸੰਬੰਧਿਤ ਹੈ? ਆਪਸ਼ਨ ਹੈ ਜੀ ਪੰਚਾਇਤੀ ਰਾਜ ਨਾਲ, ਨਾਗਰਿਕਤਾ ਨਾਲ, ਆਪਾਤਕਾਲ ਨਾਲ ਜਾਂ ਰਾਜ ਮੰਡਲ ਨਾਲ। ਦੱਸੋ ਜੀ ਸਹੀ ਉੱਤਰ ਕੀ ਹੈਗਾ ਇਸਦਾ। ਉਸ ਜਿਹੜਾ ਸਾਹਮਣੇ ਹੈ ਜੀ ਤੁਹਾਡਾ ਇਹ ਉੱਤਰ ਹੈ ਜੀ ਪੰਚਾਇਤੀ ਰਾਜ ਨਾਲ। ਹਾਂਜੀ, ਅਨੁਛੇਦ 243 ਹੈ ਜੋ ਉਹ ਕਿਸ ਨਾਲ ਸੰਬੰਧਿਤ ਹੈ? ਤੁਹਾਡਾ ਇਹ ਉੱਤਰ ਹੋਵੇਗਾ ਪੰਚਾਇਤੀ ਰਾਜ ਨਾਲ। ਠੀਕ ਹੈ, ਸੋ ਜ਼ਰੂਰ ਯਾਦ ਰੱਖਿਓ, ਮੈਂ ਵਾਰ ਵਾਰ ਕਹਿ ਰਿਹਾ, ਇਹਨਾਂ ਨੂੰ ਜ਼ਰੂਰ ਨੋਟ ਕਰ ਲਿਓ। ਬਾਕੀ ਮੈਂ ਇਸਦਾ ਜੋ ਇਹ PDF ਹੈ ਇਹ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ ਟੈਲੀਗ੍ਰਾਮ ਗਰੁੱਪ ਵਿੱਚ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਰਾਜ ਸਭਾ ਦੇ ਮੈਂਬਰਾਂ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਆਪਸ਼ਨ ਹੈ ਜੀ 3 ਸਾਲ, 4 ਸਾਲ, 5 ਸਾਲ ਜਾਂ 6 ਸਾਲ। ਦੱਸੋ ਜੀ ਸਹੀ ਉੱਤਰ ਕੀ ਹੈਗਾ ਇਸਦਾ।
ਹੁਣ ਤੁਹਾਡਾ ਸਾਹਮਣੇ ਆ ਜੀ, ਤੁਹਾਡਾ ਹਜੇ ਤੇਰਾ ਜੀ 6 ਸਾਲ। ਹਾਂਜੀ, ਰਾਜ ਸਭਾ ਦੇ ਮੈਂਬਰਾਂ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਤੁਹਾਡਾ ਹਜੇ ਤੇਰਾ ਹੋਵੇਗਾ 6 ਸਾਲ ਹੁੰਦਾ ਹੈ। ਠੀਕ ਹੈ, ਸੋ ਜ਼ਰੂਰ ਯਾਦ ਰੱਖਿਓ। ਵੱਧਦੇ ਹਾਂ ਜੀ ਅਗਲਾ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਲੋਕ ਸਭਾ ਦਾ ਮੈਂਬਰ ਬਣਨ ਲਈ ਘੱਟ ਤੋਂ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਆਪਸ਼ਨ ਹੈ ਜੀ 25 ਸਾਲ, 30 ਸਾਲ, 18 ਸਾਲ ਜਾਂ 21 ਸਾਲ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸਦਾ। ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਹਾਡਾ ਇਹ ਤੇਰਾ ਜੀ 25 ਸਾਲ। ਹਾਂਜੀ, ਲੋਕ ਸਭਾ ਦਾ ਮੈਂਬਰ ਬਣਨ ਲਈ ਘੱਟ ਤੋਂ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਤੁਹਾਡਾ ਇਹ ਤੇਰਾ ਹੋਵੇਗਾ 25 ਸਾਲ ਹੋਣੀ ਚਾਹੀਦੀ ਹੈ। ਠੀਕ ਹੈ, ਸੋ ਜ਼ਰੂਰ ਯਾਦ ਰੱਖਿਓ ਇਸਨੂੰ। ਵੱਧਦੇ ਹਾਂ ਜੀ ਅਗਲਾ ਪ੍ਰਸ਼ਨ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਰਾਸ਼ਟਰਪਤੀ ਦੀ ਚੋਣ ਕਿਸ ਚੋਣ ਵਿਧੀ ਦੁਆਰਾ ਹੁੰਦੀ ਹੈ? ਆਪਸ਼ਨ ਹੈ ਜੀ ਪ੍ਰਤੱਖ, ਅਪ੍ਰਤੱਖ, ਹੱਥ ਚੁੱਕ ਕੇ ਜਾਂ ਉਪਰੋਕਤ ਸਾਰੇ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸਦਾ। ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਹਾਡਾ ਉੱਤਰ ਹੈ ਜੀ ਅਪ੍ਰਤੱਖ। ਹਾਂਜੀ, ਰਾਸ਼ਟਰਪਤੀ ਚੋਣ ਕਿਸ ਚੋਣ ਵਿਧੀ ਦੁਆਰਾ ਹੁੰਦੀ ਹੈ? ਤੁਹਾਡਾ ਉੱਤਰ ਹੋਵੇਗਾ ਅਪ੍ਰਤੱਖ ਵਿਧੀ ਦੁਆਰਾ। ਠੀਕ ਹੈ, ਸੋ ਜ਼ਰੂਰ ਯਾਦ ਰੱਖਿਓ। ਵੱਧਦੇ ਹਾਂ ਜੀ ਅਗਲਾ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਸੰਵਿਧਾਨ ਦੇ ਕਿਸ ਅਨੁਛੇਦ ਅਨੁਸਾਰ ਭਾਰਤੀ ਨਾਗਰਿਕਾਂ ਨੂੰ ਕਈ ਤਰ੍ਹਾਂ ਦੀਆਂ ਸੁਤੰਤਰਤਾਵਾਂ ਪ੍ਰਾਪਤ ਹਨ? ਆਪਸ਼ਨ ਹੈ ਜੀ 9ਵੇਂ, 29ਵੇਂ, 19ਵੇਂ ਜਾਂ 39ਵੇਂ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸਦਾ। ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਹਾਡਾ ਉੱਤਰ ਹੈ ਜੀ 19ਵੇਂ। ਸੰਵਿਧਾਨ ਦੇ ਕਿਸ ਅਨੁਛੇਦ ਅਨੁਸਾਰ ਭਾਰਤੀ ਨਾਗਰਿਕਾਂ ਨੂੰ ਕਈ ਤਰ੍ਹਾਂ ਦੀਆਂ ਸੁਤੰਤਰਤਾਵਾਂ ਪ੍ਰਾਪਤ ਹਨ? ਤੁਹਾਡਾ ਉੱਤਰ ਹੋਵੇਗਾ 19ਵੇਂ। ਅਤੇ ਭਾਰਤ ਨਾਗਰਿਕਾਂ ਦੀ ਸੁਤੰਤਰਤਾ 'ਤੇ ਮੈਂ ਬਹੁਤ ਹੀ ਕੁਸ਼ਚਨ ਕਰਵਾ ਚੁੱਕਿਆ ਇਸ ਵੀਡੀਓ ਵਿੱਚ, ਸੋ ਇਹਨਾਂ ਨੂੰ ਤੁਸੀਂ ਜ਼ਰੂਰ ਯਾਦ ਰੱਖਿਓ ਅਤੇ ਮਾਇੰਡ ਵਿੱਚ ਵੀ ਜ਼ਰੂਰ ਬਿਠਾ ਲਿਓ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੂੰ ਡੈਸ਼ ਦੁਆਰਾ ਦੁਨੀਆ ਮਹਾਂਦੋਜ ਦੇ ਜ਼ਰੀਏ ਹੀ ਪਦਵੀ ਤੋਂ ਹਟਾਇਆ ਜਾ ਸਕਦਾ ਹੈ? ਆਪਸ਼ਨ ਹੈ ਜੀ ਸੰਸਦ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਜਾਂ ਸੁਪਰੀਮ ਕੋਰਟ ਰਾਹੀਂ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸਦਾ। ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਹਾਡਾ ਉੱਤਰ ਹੈ ਜੀ ਸੰਸਦ। ਹਾਂਜੀ, ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੂੰ ਸੰਸਦ ਦੁਆਰਾ ਦੁਨੀਆ ਮਹਾਂਦੋਜ ਦੇ ਜ਼ਰੀਏ ਹੀ ਪਦਵੀ ਤੋਂ ਹਟਾਇਆ ਜਾ ਸਕਦਾ ਹੈ। ਠੀਕ ਹੈ, ਸੋ ਇਸ ਨੂੰ ਵੀ ਤੁਸੀਂ ਜ਼ਰੂਰ ਯਾਦ ਰੱਖਿਓ। ਵੱਧਦੇ ਹਾਂ ਜੀ ਅਗਲਾ ਕੁਸ਼ਚਨ। ਅਗਲਾ ਪ੍ਰਸ਼ਨ ਹੈ ਜੀ, 1 ਜਨਵਰੀ ਡੈਸ਼ ਨੂੰ ਉੱਪਰੀ ਸਦਨ ਅਰਥਾਤ ਪੰਜਾਬ ਵਿਧਾਨ ਪਰਿਸ਼ਦ ਨੂੰ ਖਤਮ ਕਰ ਦਿੱਤਾ ਗਿਆ ਸੀ? ਆਪਸ਼ਨ ਹੈ ਜੀ 1947 ਨੂੰ, 1952 ਨੂੰ, 1961 ਨੂੰ ਜਾਂ 1970 ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸਦਾ। ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਹਾਡਾ ਉੱਤਰ ਹੈ ਜੀ 1961 ਨੂੰ। ਹਾਂਜੀ, 1 ਜਨਵਰੀ 1961 ਨੂੰ ਹੀ ਉੱਪਰੀ ਸਦਨ ਅਰਥਾਤ ਪੰਜਾਬ ਵਿਧਾਨ ਪਰਿਸ਼ਦ ਨੂੰ ਖਤਮ ਕਰ ਦਿੱਤਾ ਗਿਆ ਸੀ। ਠੀਕ ਹੈ, ਸੋ ਇਸ ਨੂੰ ਵੀ ਤੁਸੀਂ ਜ਼ਰੂਰ ਯਾਦ ਰੱਖਿਓ। ਵੱਧਦੇ ਹਾਂ ਜੀ ਅਗਲੇ ਪ੍ਰਸ਼ਨ। ਅਗਲਾ ਪ੍ਰਸ਼ਨ ਹੈ ਜੀ, ਭਾਰਤ ਦੀਆਂ 3 ਹਥਿਆਰਬੰਦ ਸੈਨਾਵਾਂ ਦਾ ਪ੍ਰਧਾਨ ਕੌਣ ਹੁੰਦਾ ਹੈ? ਦੱਸੋ ਜੀ ਮੋਸਟ ਇੰਪੋਰਟੈਂਟ ਕੁਸ਼ਚਨ ਹੈ, ਹਥਿਆਰਬੰਦ ਸੈਨਾਵਾਂ ਦਾ ਪ੍ਰਧਾਨ ਕੌਣ ਹੁੰਦਾ ਹੈ ਭਾਰਤ ਦੇ 3? ਠੀਕ ਹੈ, ਮਾਇੰਡ ਜ਼ਰੂਰ ਰੱਖਿਓ। ਆਪਸ਼ਨ ਹੈ ਜੀ ਰੱਖਿਆ ਮੰਤਰੀ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਜਾਂ ਗ੍ਰਹਿ ਮੰਤਰੀ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸਦਾ। ਆਪਸ਼ਨ ਤੁਹਾਡਾ ਸਾਹਮਣੇ ਹੈ ਜੀ, ਤਾਂ ਇਹਦਾ ਜੋ ਸਹੀ ਉੱਤਰ ਹੈ ਉਹ ਹੈ ਜੀ ਰਾਸ਼ਟਰਪਤੀ। ਹਾਂਜੀ, ਰਾਸ਼ਟਰਪਤੀ ਹੀ ਭਾਰਤ ਦੀਆਂ 3 ਹਥਿਆਰਬੰਦ ਜੋ ਸੈਨਾਵਾਂ ਹਨ ਆਪਣੀਆਂ, ਠੀਕ ਹੈ, ਉਹਨਾਂ ਦਾ ਪ੍ਰਧਾਨ ਹੁੰਦਾ ਹੈ। ਠੀਕ ਹੈ, ਸੋ ਜ਼ਰੂਰ ਯਾਦ ਰੱਖਿਓ। ਤਾਂ ਹੋਪ ਕਰਦਾ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਅਤੇ ਹੋਰ ਜਾਣਕਾਰੀ ਲਈ ਸਾਡੇ ਟੈਲੀਗ੍ਰਾਮ ਗਰੁੱਪ ਨੂੰ ਜ਼ਰੂਰ ਜੁਆਇਨ ਕਰ ਲਿਓ, ਕਿਉਂਕਿ ਅਸੀਂ ਉੱਥੇ ਵੀ ਨਵੀਂ ਨਵੀਂ ਅਪਡੇਟ ਪ੍ਰਦਾਨ ਕਰਵਾਉਂਦੇ ਰਹਿੰਦੇ ਹਾਂ। ਤਾਂ ਮਿਲਦੇ ਹਾਂ ਜੀ ਇੱਦਾਂ ਦੀ ਇੱਕ ਹੋਰ ਨਵੀਂ ਨਾਲ, ਉਦੋਂ ਤੱਕ ਲਈ